ਅੱਛਾ ਤੀਜਾ ਸਟੀਵ ਜੀ ਇਹ ਦੱਸੋ ਵੀ ਹੁਣ ਆਪਾਂ ਗੱਲ ਕਰ ਰਹੇ ਹਾਂ 2.5 ਸਾਲ ਤੇ ਹਨਾ, 40 ਕਿਲੋ weight ਘਟਿਆ ਹੋਇਆ 140 ਤੋਂ 70 ਤੇ ਆਪਾਂ ਗੱਲ ਗਰਦਨ ਜੇ ਤੁਹਾਡੀ ਪਹਿਲਾਂ ਵਾਲੀ ਦੇਖੀਏ ਤੇ ਹੁਣ ਵਾਲੀ ਦੇਖੀਏ, ਕਈ ਕਹਿੰਦੇ ਹੋਣੇ ਆ ਵੀ ਯਾਰ ਇਹ ਕੀ ਹੋ ਗਿਆ ਹਨਾ, ਚਰਬੀ ਨਿਕਲ ਗਈ ਸਹੀ ਪਰ ਤੁਸੀਂ ਉਹ ਦੱਸੋ ਵੀ ਪੁਰਾਣਾ ਯਾਦ ਆ ਤੁਹਾਡੇ ਵੀ ਰਾਤ ਨੂੰ ਘਰਾੜੇ ਕਿੱਦਾਂ ਵੱਜਦੇ ਬਹੁਤ ਵੱਜਦੇ ਸੀ ਜੀ। ਮੈਡਮ ਤਾਂ ਮੇਰੀ ਸੌ ਨਹੀਂ ਸਕਦੇ ਸੀਗੇ। ਹੁਣ ਮੈਂ ਪਿਆ ਹੁੰਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਇਹ ਬੈੱਡ ਤੇ ਹੈਗੇ ਕਿ ਹਿਲਾ ਕੇ ਦੇਖਣਾ ਪੈਂਦਾ ਵੀ ਬੰਦਾ ਹੈਗਾ। ਸਹੀ ਗੱਲ ਆਪਣੇ ਐਵੇਂ ਹੀ ਡਰਦੇ ਆ, ਅਗਲਾ ਕਹਿੰਦਾ ਯਾਰ ਪਤਾ ਨਹੀਂ ਕੀ ਹੋ ਜਾਊਗਾ। ਸਹੀ ਗੱਲ ਹੈ। ਪਰ ਹੁਣ ਸਾਹ ਸੌਖਾ ਹੁੰਦਾ ਜੀ। ਜੇ ਡਰ ਸੀਗਾ ਤਾਂ ਪਹਿਲਾਂ ਹੋਣਾ ਚਾਹੀਦਾ ਸੀ। ਜਿੰਨੇ ਆਪਣੇ ਬੰਦੇ ਯੰਗ ਬੰਦੇ ਸੁੱਤੇ ਪਏ ਰਹਿ ਜਾਂਦੇ ਆ, ਸਲੀਪ ਐਪਨੀਆ ਸੀਗਾ, ਹੁਣ ਸਲੀਪ ਐਪਨੀਆ ਨੇੜੇ ਤੇੜੇ ਵੀ ਹੈ ਨਹੀਂ ਆਪਣੇ, ਕਿਉਂਕਿ ਗਰਦਨ ਪਤਲੀ ਹੋ ਗਈ, ਸਾਹ ਆ ਰਿਹਾ ਤੇ ਜਾ ਰਿਹਾ, ਕਾਰਬਨ ਡਾਈਆਕਸਾਈਡ ਬਾਹਰ ਨਿਕਲ ਰਿਹਾ। ਇਹਦੇ ਬਾਰੇ ਵਧੇਰੇ ਜਾਣਕਾਰੀ ਲਈ ਤੁਸੀਂ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ ਤੇ Instagram ਨੂੰ ਫੋਲੋ ਕਰੋ। ਥੈਂਕ ਯੂ।